ਛੋਟਾ ਘੱਲੂਘਾਰਾ ਸ਼ਾਮ ਕਾਨੂੰਵਾਨ ਗੁਰਦਾਸਪੁਰ ਦੇ ਮਹਾਨ ਸ਼ਹੀਦ ਸਿੰਘਾਂ ਸਿੰਘਣੀਆਂ ਅਤੇ ਬੱਚਿਆਂ ਦੀ ਯਾਦ ਵਿੱਚ ਸਾਲਾਨਾ ਸਮਾਗਮ 15 ਮਈ ਤੋਂ 18 ਮਈ ਤੱਕ ਕਰਵਾਏ ਜਾ ਰਹੇ ਨੇ। 15 ਮਈ ਨੂੰ ਮਹਾਨਗਰ ਕੀਰਤਨ ਸਜਾਇਆ ਜਾਏਗਾ ਜੋ ਜ਼ਿਲ੍ਹਾ ਗੁਰਦਾਸਪੁਰ ਦੇ ਵੱਖ ਵੱਖ ਪਿੰਡਾਂ ਚੋਂ 65 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਗੁਰਦੁਆਰਾ ਘੱਲੂਘਾਰਾ ਸਾਹਿਬ ਵਿਖੇ ਪਹੁੰਚੇਗਾ। ਇਸ ਤੋਂ ਬਾਅਦ ਕੀਰਤਨ ਦਰਬਾਰ ਕਰਵਾਏ ਜਾਣਗੇ ਜਿਸ ਵਿੱਚ ਸੰਤ ਸਰੂਪ ਸਿੰਘ ਚੰਡੀਗੜ੍ਹ ਅਤੇ ਮੁਤਵਾਜ਼ੀ ਜਥੇਦਾਰ ਭਾਈ ਬਲਜੀਤ ਸਿੰਘ ਦਾਦੂਵਾਲ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਨਗੇ। 18 ਨੂੰ ਲੜਕੀਆਂ ਦੇ ਕਬੱਡੀ ਦੇ ਮੈਚ ਕਰਵਾਏ ਜਾਣਗੇ। ਚਾਰ ਦਿਨ ਦੇ ਸਮਾਗਮ ਬੜੇ ਲੰਬੇ ਅਰਸੇ ਤੋਂ ਕੀਤੇ ਜਾ ਰਹੇ ਹੈ। ਲੋਕਲ ਕਮੇਟੀ 15 ਮਈ ਵਾਲੇ ਦਿਨ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਗੁਰਦਾਸਪੁਰ ਨੂੰ, ਗੁਰਦਾਸਪੁਰ ਤੋਂ ਸਠਿਆਲੀ ਕਾਨੂੰਵਾਨ ਨੂੰ, ਕਾਨੂੰਵਾਨ ਤੋਂ ਗੁਰਨੋਪੁਰ ਪੁਰਾਣੇ ਸ਼ਾਲਿਆਂ ਤੋਂ 65 ਕਿਲੋਮੀਟਰ ਦਾ ਰਸਤਾ ਤੈਅ ਕਰਕੇ ਪਹੁੰਚਦੀ ਹੈ। ਇਹ ਸਾਰੇ ਰੂਟ 'ਤੇ ਹਰ ਪਿੰਡ ਹਰ ਸ਼ਹਿਰ ਭਰਮਾ ਸਵਾਗਤ ਕਰਦਾ ਹੈ। 15 ਨੂੰ ਨਗਰ ਕੀਰਤਨ, 16 ਦੀ ਰਾਤ ਨੂੰ ਸ਼ਾਮ 7 ਵਜੇ ਤੋਂ ਲੈ ਕੇ 12 ਵਜੇ ਤੱਕ ਕੀਰਤਨ ਦਰਬਾਰ ਹੈ।